एजीपीसी दियां चोणां करवाउण दी लगातार मंग कीती जा रही है कि एजीपीसी दियां चोणां होण दे नाल एजीपीसी दे उत्ते जिहड़ा बादलां दा कब्जा मन्निया जांदा है कि उह खत्म हो जावेगा। जे अजिहा हुंदा तां फिर एजीपीसी दी कमान किन्हां दे हत्थां दे विच आवेगी, इह सवाल ने जिहड़े कि चोणां होण तों बाद ही पता लगणगे। दस दईए कि हरियाणा गुरद्वारा प्रबंधक कमेटी दे साबका प्रधान बलजीत सिंह दादूवाल दे वल्लों अमृतसर दे विच प्रैस कॉन्फ्रेंस करके देश दे गृह मंत्री अमित शाह नूं अपील कीती है कि ओह एजीपीसी दीआं चोणां जल्द करवाउण। उन्हां कहा कि हर सूबे विच 5 साल बाद चोणां हुंदीआं ने, एजीपीसी दीआं चोणां लंबे समें तों नहीं होईआं। इस नाल ही बोलदे उन्हां कहा कि पहला हरियाणा कमेटी वल्लों ते सिख जथेबंदीआं वल्लों धर्म परिवर्तन रोकण लई हर संभव कोशिश कीती गई है ते हुण पंजाब दे विच नशे नूं रोकण लई वी सिख जथेबंदीआं इक होणगीआं। इस नाल ही उन्हां ने कहा कि सब तों पहला एजीपीसी दीआं चोणां जरूर होणीआं चाहीदीआं ने। श्री अमृतसर साहब की धरती से साडा श्रोमणी गुरद्वारा प्रबंधक कमेटी का भी हैडक्वार्टर आ, जितों साढ़े इतिहासक गुरद्वारों का प्रबंध होंदा। पर आप सारे पता ही है कि श्रोमणी गुरद्वारा प्रबंधक कमेटी जो एक्ट 1925 का बनया, उहदियां जिहड़ियां चोणां ने उह पिछले 12-13 साल तों जिहड़ा हैगा डिले ने। असीं अज इतों साडे देश के गृह मंत्री साहब को अपील करांगे कि जिहड़ियां चोणां ने उह तुरंत करवाईआं जाण, सिख जथेबंदियां सिख संगतां दी मंग आ पिछले लंबे समय तों कि जे विधानसभा दीआं चोणां 5 साल बाद हो जांदियां, पार्लीमेंट दीआं 5 साल बाद हो जांदियां, होर जिन्नियां भी चोणां ने उह सारियां 5 साल बाद हो जांदियां, तां साडीआं श्रोमणी गुरद्वारा प्रबंधक कमेटी दीआं चोणां जिहड़ियां उह डिले क्यों कीतीआं गईआं, उह ड्यू क्यों ने। ये साड़ी तकरीबन सारिया सिख जथेबंदियों की मंग है, तो अज गृह मंत्री साहब श्री अमृतसर साहब की धरती पर भी आए हुए हैं, तो उन्होंने श्री अमृतसर साहब की धरती तो ही असी जी अपील करते हैं कि श्रोमणी गुरद्वारा प्रबंधक कमेटी की जी चोण है वो तो तुरंत जी हैगी कराई जाए। दूसरा मैं कहना चाहना कि मैं अज खुशी महसूस हो रही है कि असी पिछले समय दिल्ली सिख गुरद्वारा प्रबंधक कमेटी का धर्म प्रचार केंद्र खोलिया सी श्री अमृतसर साहब की धरती से, जदों कि बहुत वड्डी पद्धर से धर्म परिवर्तन हो रहा सी उहनूं हल पाउण वास्ते, तां इत्थे श्री अमृतसर साहब की धरती से जो पूरे पंजाब का धर्म प्रचार केंद्र खोलिया गया दिल्ली सिख गुरद्वारा प्रबंधक कमेटी के वलों, दिल्ली सिख गुरद्वारा प्रबंधक कमेटी की समुची अहुदेदार टीम इत्थे पहुंची हुई सी, मैंबर साहिबान पहुंचे हुए सी, तो उस वेले पंजाब दे जो धर्म प्रचार चेयरमैन थापिया गया दे नाल प्रचारक रागी सिंह कथावाचक, उन्होंने सारे बार्डर एरिए का दौरा किया, धर्म परिवर्तन ठल पाई। उस तो बाद कोई भी ऐसा केस जिहड़ा मैं समझदा सामने नहीं आया हुण कि जिथे धर्म परिवर्तन की गल गरीब सिखां नूं लालच स्वार्थां च जां गुमराह करके जिहड़ा उन्हां दा धर्म तब्दील किया जा रहा सी, उहदे विच इह धर्म प्रचार लहर सरदार मोहम्मा साहब के उन्हां दी समुची टीम ने दिल्ली सिख गुरद्वारा प्रबंधक कमेटी की धर्म प्रचार ठल पाउण वास्ते, क्योंकि नशे भी बहुत वड्डी जिहड़ी अलामत आ, बहुत वड्डी बीमारी आ साडे खास करके पंजाब दे अंदर और बार्डर एरिया दे विच, तां इत्थों रोजाना ही असीं खबरां पढ़दे हां कि इन्ना इत्थे हैरोइन फड़ी गई, इन्ना चिट्टा फड़िया गया, तो बहुत सारे नौजवानों दीआं मौतां भी होईआं ने। तां हुण जल्दी ही दिल्ली सिख गुरद्वारा प्रबंधक कमेटी जो इत्थे और बहुत सारे फैडरेशन के आगू जिहड़े ने वह बैठे हुए ने, सरदार भौमा साहब की टीम बैठी है जो श्री अकाल तख्त साहब के पंज प्यारियां की सेवा निभाते रहे हैं, गुरमुख प्यारे भाई मेजर सिंह जी वही इतने बैठे हुए हैं, तो सारिया ने सहयोग दिता इस प्रचार मुहिम में, तो हुण भी जी प्रचार मुहिम इतने शुरू हो रही है उन्होंने असी सहयोग देंगे। पहलिया दो मंगा साड़िया जिहड़ियां दो गल्लां धार्मिक तौर पर जिहड़ा है अपनी जिम्मेवारी समझते हुए प्रेस के राही संगतां नाल सांझियां करना चाहुंदे, और तीसरा जो तुसीं पिछले दिनों च देखिया कि जो पंजाब दा फाइनांस मिनिस्टर रहा अकाली सरकार वेले जी और फिर कांग्रेस सरकार वेले जी, और जिहड़ा बड़ा दमगजे मारदा सी कि मेरी कोई भी जांच कर लो, मैं आप गड्डियां च तेल पवाया, आप मैं ड्राइवर भी लिया, ड्राइवरी मैं करता रहा, तो मैनू किसी तरह की गिरफ्तारी का डर नहीं, जिते मैनू मुख्यमंत्री पंजाब सदे मैं उत्थे आ के गिरफ्तारी दे देंगा,
पर बड़ा दुख महसूस होया कि कहनी करनी दे विच एडा वड्डा अंतर निकलिया जिहड़ा अपने आप नूं जिहड़ा बड़ा बेदाग लीडर कहाउंदा सी मनप्रीत सिंह बादल ਤਾਂ ਉਹ ਕਿਸ ਤਰੀਕੇ ਨਾਲ ਵਿਜੀਲੈਂਸ ਤੋਂ ਹੁਣ ਭੱਜਿਆ ਫਿਰਦਾ ਉਹਨੇ ਬਲੈਂਕਟ ਬੇਲ ਲੈਣ ਵਾਸਤੇ ਕਿ ਮੈਨੂੰ ਪੁਲਿਸ ਦੀ ਗ੍ਰਿਫਤਾਰੀ ਦਾ ਡਰ ਆ ਜਿਹੜਾ ਕਹਿੰਦਾ ਮੈਨੂੰ ਜਿੱਥੇ ਮਰਜ਼ੀ ਸਾਰ ਲਓ ਗ੍ਰਿਫਤਾਰੀ ਦੇਵਾਂਗਾ ਹੁਣ ਬਲੈਂਕਟ ਬੇਲ ਲੈਣ ਵਾਸਤੇ ਉਹਨੇ ਜਿਹੜਾ ਹੈਗਾ ਉਹ ਮਾਨਯੋਗ ਹਾਈਕੋਰਟ ਦੇ ਵਿੱਚ ਅਰਜੀ ਦਾਖਲ ਕੀਤੀ ਹੈ ਭਾਵੇਂ ਕਿ ਹੁਣ ਐਫ ਆਈ ਆਰ ਬੇਲ ਨੇ ਉਹ ਰੈਗੂਲਰ ਬੇਲ ਲਗਾਉਣੀ ਪਊਗੀ ਤੇ ਉਹਦੇ ਜਿਹੜੇ ਉਸ ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਿਲ ਸੀ ਕੁਝ ਵਿਅਕਤੀ ਜਿਹੜੇ ਆ ਉਹ ਵਿਜੀਲੈਂਸ ਨੇ ਗ੍ਰਿਫਤਾਰ ਕੀਤੇ ਆ ਮੈਂ ਪਹਿਲਾਂ ਵੀ ਮਨਪ੍ਰੀਤ ਬਾਦਲ ਬਾਰੇ ਕਿਉਂਕਿ ਉਸਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਖਜ਼ਾਨੇ ਦਾ ਘਾਣ ਕੀਤਾ ਜਿਵੇਂ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ 'ਚ ਬੇਵਿਸ਼ਵਾਸੀ ਪੈਦਾ ਕੀਤੀ ਕਿ ਇੱਥੇ ਖਜ਼ਾਨਾ ਖਾਲੀ ਆ ਖਾਲੀ ਪੀਪਾ ਇੱਥੇ ਖੜਕਾ ਕੇ ਦਿਖਾ ਦਿੰਦਾ ਸੀਗਾ ਔਰ ਨੌਜਵਾਨ ਸਾਡੇ ਜਿਹੜੇ ਵਿਦੇਸ਼ਾਂ ਵੱਲ ਨੂੰ ਚਲੇ ਗਏ ਤੇ ਹਿਜਰਤ ਕਰਕੇ ਜਾ ਰਹੇ ਆ ਕਿ ਜੇ ਪੰਜਾਬ ਦਾ ਖਜ਼ਾਨਾ ਹੀ ਖਾਲੀ ਆ ਖਜ਼ਾਨਾ ਮੰਤਰੀ ਕਹਿ ਰਿਹਾ ਤੇ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਦੇ ਅੰਦਰ ਰੋਜ਼ਗਾਰ ਸਥਾਪਿਤ ਹੋ ਸਕਦਾ ਹੈ ਸੋ ਉਹ ਜਿਹੜਾ ਮੰਤਰੀ ਅੱਜ ਵਿਜੀਲੈਂਸ ਤੋਂ ਲੁਕਦਾ ਫਿਰਦਾ ਵਾ ਅੱਜ ਉਹ ਬਲੈਂਕਟ ਵੇਲਾਂ ਪਾ ਰਿਹਾ ਵਾ ਇਹ ਗੱਲ ਜਿਹੜੀ ਆ ਮੈਂ ਮੀਡੀਆ ਦੇ ਰਾਹੀਂ ਮਨਪ੍ਰੀਤ ਬਾਦਲ ਨੂੰ ਵੀ ਕਹਿਣਾ ਚਾਹੁੰਦਾ ਕਿ ਹੁਣ ਆ ਜਿਸ ਨੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਪੂਚਾ ਮਾਰਿਆ ਸੀ ਬਠਿੰਡੇ ਦੇ ਵਿੱਚ ਗੁਰੂ ਨਾਨਕ ਹਾਲ ਐਂਡ ਲਾਇਬ੍ਰੇਰੀ ਨੂੰ ਖਤਮ ਕੀਤਾ ਸੀ ਜਿਹੜੀ ਕਈ ਦਹਾਕੇ ਪਹਿਲਾਂ ਦੀ ਬਣੀ ਹੋਈ ਸੀ ਔਰ ਸ਼ਰਾਬ ਦੇ ਅੱਡੇ ਨੂੰ ਉਹਨੇ ਤਰਜੀਹ ਦਿੱਤੀ ਸੀ ਔਰ ਗੁਰੂ ਨਾਨਕ ਦੇ ਨਾਂ ਤੇ ਪੂਚਾ ਫੇਰਿਆ ਸੀਗਾ ਔਰ ਜਿਹਨੂੰ ਫਿਰ ਬਠਿੰਡੇ ਦੇ ਲੋਕਾਂ ਨੇ ਉਹਦੇ ਨਾਂ ਦੇ ਉੱਤੇ ਜਿਵੇਂ ਪੋਚਾ ਫੇਰਿਆ ਉਹ ਤੁਹਾਨੂੰ ਸਾਹਮਣੇ ਆ ਜਿਸ ਤਰੀਕੇ ਦੇ ਨਾਲ ਉਹਨੂੰ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਬਠਿੰਡਾ ਤੋਂ ਭੇਜਿਆ ਸੀਗਾ ਅੱਜ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਮੈਂ ਇਹ ਸਾਂਝਾ ਕਿਉਂਕਿ ਜਿਹੜਾ ਹੈਗਾ ਇਸ ਵੇਲੇ ਇਹ ਮਸਲਾ ਚੱਲ ਰਿਹਾ ਇਸ ਦੇ ਸੰਬੰਧ ਦੇ ਵਿੱਚ ਮੈਂ ਇਹ ਗੱਲ ਜਿਹੜੀ ਆ ਉਹ ਸਾਂਝੀ ਕਰਨੀ ਚਾਹੁੰਦਾ ਸੀਗਾ ਹੋਰ ਜਿਹੜਾ ਵੀ ਕੋਈ ਸਵਾਲ ਮੀਡੀਆ ਦਾ ਹੈ ਅਸੀਂ ਉਹਦਾ ਜਵਾਬ ਜਿਹੜਾ ਉਹ ਦੇਵਾਂਗੇ ਕੋਈ ਕਿਸੇ ਤਰ੍ਹਾਂ ਮਨਪ੍ਰੀਤ ਬਾਦਲ ਦੀ ਗੱਲ ਕਰ ਰਹੀ ਕਿ ਕਿਹਦੀ ਸ਼ਹਿਬ ਹੈ ਉਹਨੂੰ ਇਸ ਵੇਲੇ ਜਿਹੜਾ ਕਿ ਭੱਜਿਆ ਦੇਖੋ ਮਨਪ੍ਰੀਤ ਸਿੰਘ ਬਾਦਲ ਹੀ ਦੱਸ ਸਕਦਾ ਕਿ ਉਹਨੂੰ ਕਿਹਦੀ ਸ਼ਹਿਬ ਹੈ ਪਰ ਉਹ ਭੱਜਿਆ ਫਿਰ ਰਿਹਾ ਅੱਜ ਸਾਨੂੰ ਇਸ ਗੱਲ ਨੂੰ ਪੰਜਾਬ ਦੇ ਲੋਕ ਹੀ ਨਹੀਂ ਦੁਨੀਆ ਭਰ ਦੇ ਲੋਕ ਜਿਹੜੇ ਮਨਪ੍ਰੀਤ ਬਾਦਲ ਨੂੰ ਬੜਾ ਬੇਦਾਗ ਸਮਝਦੇ ਸੀ ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਮਨਪ੍ਰੀਤ ਬਾਦਲ ਜਿਹੜਾ ਬੜਾ ਕਰਪਟ ਆਦਮੀ ਹੈ ਉਹਦਾ ਕੋਈ ਦੀਨ ਨਹੀਂ ਇਮਾਨ ਨਹੀਂ ਉਹਦਾ ਜਿਸ ਤਰੀਕੇ ਦੇ ਨਾਲ ਉਹ ਗਾਲਬ ਦੇ ਸ਼ੇਅਰ ਸੁਣਾ ਕੇ ਲੋਕਾਂ ਨੂੰ ਜਿਹੜਾ ਲੋਕਾਂ ਦਾ ਢਿੱਡ ਭਰਨ ਦੀ ਕੋਸ਼ਿਸ਼ ਕਰਦਾ ਸੀਗਾ ਅੱਜ ਉਹਦਾ ਸੱਚਾਈ ਉਹਦੀ ਸਾਹਮਣੇ ਆ ਕਿ ਕਿਸ ਤਰ੍ਹਾਂ ਕਰਪਸ਼ਨ ਦੇ ਵਿੱਚ ਉਹ ਲਿਪਤ ਹੋਇਆ ਜਿਹੜਾ ਦਮਗਜੇ ਮਾਰਦਾ ਸੀਗਾ ਮੁੱਖ ਮੰਤਰੀ ਨੂੰ ਕਿ ਮੈਂ ਡਰਦਾ ਨਹੀਂ ਆ ਜਿੱਥੇ ਮਰਜ਼ੀ ਮੈਨੂੰ ਮੁੱਖ ਮੰਤਰੀ ਸੱਦ ਲੇ ਤੇ ਮੈਂ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ ਅੱਜ ਬਲੈਂਕਟ ਬੇਲਾਂ ਲੈਂਦਾ ਫਿਰਦਾ ਇਹ ਤੁਹਾਡੇ ਸਾਹਮਣੇ ਆ ਸਾਰਾ ਇਹੀ ਮਨਪ੍ਰੀਤ ਬਾਦਲ ਜਿਹੜਾ ਦੋ ਵਾਰ ਫਾਈਨਾਂਸ ਮਿਨਿਸਟਰ ਪੰਜਾਬ ਦਾ ਰਿਹਾ ਕਾਂਗਰਸ ਦੇ ਵੇਲੇ ਵੀ ਤੇ ਅਕਾਲੀ ਦਲ ਦੇ ਵੇਲੇ ਵੀ ਤੇ ਹੁਣ ਆਪਣਾ ਆਪ ਬਚਾਉਣ ਵਾਸਤੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ ਸੀਗਾ ਕਿ ਹੁਣ ਮੈਨੂੰ ਭਾਜਪਾ ਛਤਰ ਛਾਇਆ ਦੇ ਕੇ ਬਚਾ ਲਊਗੀ ਪਰ ਇਹੋ ਜਿਹੇ ਕਰਪਟ ਆਦਮੀ ਜਿਹੜੇ ਆ ਉਹ ਤੁਹਾਡੇ ਸਾਹਮਣੇ ਅੱਜ ਉਹਦਾ ਰਿਜ਼ਲਟ ਕੀ ਆ ਅੱਜ ਮੈਂ ਉਹਨੂੰ ਕਹਿਣਾ ਚਾਹੁੰਦਾ ਮਨਪ੍ਰੀਤ ਬਾਦਲ ਨੂੰ ਵੀ ਜੇ ਤੇਰੇ ਪੱਲੇ ਰੱਤਾ ਵੀ ਸੱਚਾਈ ਆ ਤੇ ਅੱਜ ਸਾਹਮਣੇ ਆ ਅੱਜ ਬਲੈਂਕਟ ਬੇਲਾਂ ਕਿਉਂ ਲੈਂਦਾ ਫਿਰ ਅੱਜ ਵੀ ਤੁਸੀਂ ਚੋਣਾਂ ਦੀ ਤੁਸੀਂ ਗੱਲ ਕੀਤੀ ਇੱਕ ਪਾਸੇ ਕਿਹਾ ਜਾਂਦਾ ਕਿ ਸਿੱਖਾਂ ਦੀ ਆਪਣੀ ਪਾਰਲੀਮੈਂਟ ਹੈ ਉਹ ਪਾਰਲੀਮੈਂਟ ਆਪਣੀ ਚੋਣਾਂ ਨਹੀਂ ਕਰਾ ਸਕਦੀ ਤੇ ਹੋਰ ਕਿੱਥੇ ਕੀ ਕਰਾਏਗਾ ਹਾਂ ਬਿਲਕੁਲ ਇਹ ਸਾਡੇ ਵਾਸਤੇ ਬੜਾ ਮੈਂ ਸਮਝਦਾ ਕਿ ਦੁਖਦਾਈ ਗੱਲ ਆ ਸਭ ਤੋਂ ਪਹਿਲਾਂ ਤਾਂ ਅਸੀਂ ਹਮੇਸ਼ਾ ਕਿਹਾ ਕਿ ਸਿਲੈਕਸ਼ਨ ਹੋਣੀ ਚਾਹੀਦੀ ਆ ਕਿ ਜਿਹੜੇ ਯੋਗ ਬੰਦੇ ਆ ਉਹ ਸਾਡੀਆਂ ਇਹਨਾਂ ਧਾਰਮਿਕ ਸੰਸਥਾਵਾਂ ਦੇ ਵਿੱਚ ਹੁਣ ਪਰ ਜੇ ਅਸੀਂ ਇਲੈਕਸ਼ਨ ਦੇ ਸਿਸਟਮ 'ਚ ਪਏ ਆ ਸਾਨੂੰ ਇਲੈਕਸ਼ਨ ਦੇ ਸਿਸਟਮ 'ਚ ਪਾਇਆ ਤਾਂ ਜੋ ਕੇਂਦਰ ਸਰਕਾਰ ਦੇ ਹੱਥ ਆ ਤਾਂ ਕੇਂਦਰ ਸਰਕਾਰ ਨੂੰ ਇਹ ਤੁਰੰਤ ਕਰਾਉਣਾ ਚਾਹੀਦਾ ਕਿਉਂ ਨਹੀਂ ਕਰਾਇਆ ਜਾ ਰਿਹਾ ਅਸੀਂ ਬਾਰ ਬਾਰ ਅਪੀਲ ਕਰ ਰਹੇ ਹਾਂ ਸਾਡੇ ਬਾਰ ਬਾਰ ਵਫਦ ਜਿਹੜੇ ਆ ਉਹ ਹੋਮ ਮਿਨਿਸਟਰ ਸਾਹਿਬ ਨੂੰ ਵੀ ਮਿਲ ਚੁੱਕੇ ਆ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲ ਚੁੱਕੇ ਆ ਚਿੱਠੀਆਂ ਵੀ ਲਿਖੀਆਂ ਜਾ ਰਹੀਆਂ ਲਿਖੀਆਂ ਜਾ ਚੁੱਕੀਆਂ ਨੇ ਵੱਖ ਵੱਖ ਸੰਸਥਾਵਾਂ ਵੱਖ ਵੱਖ ਆਗੂਆਂ ਦੇ ਵੱਲੋਂ ਪਰ ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ ਕਿ ਅਜੇ ਤੱਕ ਇਸ ਗੱਲ ਦੀ ਕੇਂਦਰ ਸਰਕਾਰ ਸੁਣਵਾਈ ਨਹੀਂ ਕਰ ਰਹੀ ਤੇ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਜੋ ਸੰਗਤਾਂ ਦਾ ਹੱਕ ਹੈ ਕਿ ਆਪਣੇ ਨੁਮਾਇੰਦੇ 5 ਸਾਲ ਬਾਅਦ ਚੁਣ ਕੇ ਭੇਜਣ ਸਿੱਖ ਸੰਗਤਾਂ ਨੂੰ ਵਾਂਝਿਆਂ ਰੱਖਿਆ ਜਾ ਰਿਹਾ ਕਿਉਂਕਿ ਸਿੱਖ ਸੰਗਤਾਂ ਮਨ ਬਣਾਈ ਬੈਠੀਆਂ ਨੇ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਆ ਇਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਹ ਮਨ ਬਣਾਈ ਬੈਠੀਆਂ ਕਿ ਭਾਈ ਲਾਲੋ ਦੇ ਵਾਰਸਾਂ ਦੇ ਹੱਥ ਦੇਣਾ ਤੇ ਇਸ ਕਾਰਨ ਕਰਕੇ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕੇਂਦਰ ਸਰਕਾਰ ਨੂੰ ਅੱਜ ਹੋਮ ਮਿਨਿਸਟਰ ਸਾਹਿਬ ਵੀ ਇੱਥੇ ਆਏ ਆ ਕਿ ਤੁਰੰਤ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਹ ਕਰਾਈਆਂ ਜਾਣ ਜੇ ਹਰਿਆਣਾ ਚ ਹੋ ਸਕੇ ਹਰਿਆਣੇ ਹੋ ਸਕਦੀਆਂ ਹਰ ਕਿਤੇ ਹੋ ਸਕਦੀ ਪੰਜਾਬ ਵਿੱਚੋਂ ਦੇਖੋ ਸਾਡੇ ਹਰਿਆਣੇ ਦੇ ਵਿੱਚ ਹੁਣੀ ਨਵੀਂ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ ਆ ਉਹਨੂੰ ਪਹਿਲਾਂ ਕਾਨੂੰਨੀ ਮਾਨਤਾ ਨਹੀਂ ਸੀ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਹੋਇਆ ਸੀ ਸ਼੍ਰੋਮਣੀ ਕਮੇਟੀ ਨੇ ਭਾਵੇਂ ਕਿ ਉਹ ਕਮੇਟੀ 2014 'ਚ ਬਣੀ ਸੀ
और जिसका मैं 2 साल सवा 2 साल मुख सेवादार भी रहा। हुण नवीं अडहॉक बनी आ, हरियाणा सरकार ने अडहॉक बनाई आ, तां हुण 18 महीने वास्ते अडहॉक बनाई सी, तकरीबन 10-11 महीने हो गए आ। तां हुण ही साडे हरियाणा सरकार दे वल्लों वार्डबंदी करवाई जा रही है, वोटां बन रही ने, 1 तरीक तो 30 तरीक तक वोटां बन रही ने। तो उत्थे इलैक्शन जिहड़ी आ बहुत जल्दी होण जा रही है, सानूं लगदा कि दसंबर जनवरी फरवरी तक इलैक्शन हो जाएगी। पर यही असीं कहना चाहुंदे आ कि जे हरियाणा दे विच इलैक्शन जिहड़ी आ ओह होण जा रही, वोटां बन रही ने, ते पंजाब दे विच क्यों नहीं। इत्थे तां चोण कमिश्नर लाए नूं भी बहुत समां हो गया, जिहड़े जस्टिस सरां साहब अपना लाए सीगे सरा, ओह हुण किन्ना टाइम उहनां नूं हो गया लग्गिआं नूं, तो इस कारण करके शायद उहनां नूं तां रिटायरमेंट दा भी समां आ गया। तो इस कारण करके जिहड़ियां ड्यू चल रही ने इन्हां नूं कराउणा चाहीदा, तां कारण की तां केंद्र सरकार नूं ही दसणा चाहीदा। करोगे जी कल्ले मंग पत्र ते बहुत देर सी इत्थे राणे, जिस तरह तुसीं हो भाई रणजीत सिंह होरी ने जिहड़े कि श्रोमणी कमेटी दे विच नहीं है, लेकिन श्रोमणी कमेटी दीआं चोणां नूं चाहुंदे नहीं, कि तुसीं कोई दरवाजा खड़काओगे? गृह मंत्री दा उहनां ते खड़काउणा नहीं, क्योंकि पहलां भाईवाली जी होर दीआं तरकां ते एजेंडा ही है। देखो पिछले दिनों च साडी इक चंडीगढ़ मीटिंग हुई सी, जिहदे सरदार सुखदेव सिंह ढींसा सी, सरदार रविंदर सिंह सी, तां पंथ अकाली लहर दे आगू भी सी भाई गुरप्रीत सिंह रंधावा, जो मैंबर ने एग्जैक्टिव श्रोमणी गुरद्वारा प्रबंधक कमेटी दे, तां उहदे विच इह सारा मता पास होया सीगा कि सरदार ढींसा साहब पंथक वफद लै के गृह मंत्री साहब नाल मुलाकात करन, और ये जिहड़ी श्रोमणी गुरद्वारा प्रबंधक कमेटी चोण है इहनूं तुरंत कराउण वास्ते जिहड़ा हैगा उह केंद्र सरकार ते दबाव बनाया जावे, उहनां नूं अपील भी कीती जावे, दबाव भी बनाया जावे, उहदे वास्ते असीं सारे ही तकरीबन यतनशील आ। कि इहदे बारे कोई तुसीं कोई कानूनी राय लई है? क्योंकि हरियाणा कमेटी जिहड़ी आ उह केंद्र दे घेरे चों बाहर आ चुकी है, जिहड़ा होम मिनिस्ट्री दी प्रोडी सी कि चोण श्रोमणी कमेटी, तुहाडी हरियाणा कमेटी बाहर हो चुकी है, हुण सिर्फ दो रह गईआं, इक्को रह गई मुख धिर श्रोमणी कमेटी, ਪੰਜਾਬ ਰਹਿ ਗਿਆ, ਹਰਿਆਣਾ ਦੀ ਹਿਮਾਚਲ ਦੀ ਇੱਕ ਸੀਟ ਹੈ, ਚੰਡੀਗੜ੍ਹ ਦੀ ਇੱਕ ਸੀਟ ਹੈ, ਉਹਨਾਂ ਦਾ ਕੋਈ ਬਹੁਤਾ ਵੱਡਾ ਮਹੱਤਵ ਨਹੀਂ ਹੈ। ਕੀ ਹੁਣ ਤੁਸੀਂ ਕੋਈ ਕਾਨੂੰਨੀ ਰਾਹ ਅਖਤਿਆਰ ਕਰੋਗੇ? ਤੁਸੀਂ ਕਰ ਸਕਦੇ ਹੋ? ਦੇਖੋ ਇਹਦੇ 'ਚ ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਕੋਲੇ ਜਿਹੜਾ ਐਡਵੋਕੇਟ ਦਾ ਪੈਨਲ ਆ, ਉਹਨਾਂ ਦੇ ਐਡਵੋਕੇਟ ਜਰਨਲ ਆ, ਉਹਨਾਂ ਨੂੰ ਚਾਹੀਦਾ ਕਿ ਇਹਦੇ 'ਚ ਹੁਣ ਕੇਂਦਰ ਸਰਕਾਰ ਦਾ ਦਖਲ ਹੈ ਜਾਂ ਨਹੀਂ, ਕਿ ਜੇ ਪੰਜਾਬ ਤੱਕ ਸੀਮਤ ਆ ਹੁਣ ਇਹ ਕਮੇਟੀ, ਤਾਂ ਪੰਜਾਬ ਦੀ ਸਰਕਾਰ ਨੇ ਇਸ ਨੂੰ ਕਰਾਉਣਾ ਕਿ ਜਾਂ ਕੇਂਦਰ ਨੇ ਕਰਾਉਣਾ? ਇਹ ਉਹਨਾਂ ਦਾ ਕਾਨੂੰਨੀ ਜਿਹੜਾ ਹੈਗਾ ਦਾਇਰਾ ਵਾ, ਪੰਜਾਬ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜੇਕਰ ਇਹ ਪੰਜਾਬ ਸਰਕਾਰ ਨੇ ਕਰਾਉਣੀ ਆ, ਤਾਂ ਪੰਜਾਬ ਸਰਕਾਰ ਨੂੰ ਇਹ ਕੇਂਦਰ ਸਰਕਾਰ ਤੋਂ ਅਧਿਕਾਰ ਲੈ ਕੇ ਪੰਜਾਬ ਸਰਕਾਰ ਕਰਾਵੇ। ਜੇਕਰ ਇਹ ਕੇਂਦਰ ਸਰਕਾਰ ਦੇ ਅਧੀਨ ਆ, ਤਾਂ ਫਿਰ ਹੋਮ ਮਿਨਿਸਟਰ ਸਾਹਿਬ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਹ ਤੁਰੰਤ ਜਿਹੜੀਆਂ ਚੋਣਾਂ ਨੇ ਕਰਾਉਣੀਆਂ ਚਾਹੀਦੀਆਂ, ਔਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਡਿਲੇ ਨਾ ਕਰੇ, ਉਹ ਹੋਮ ਮਿਨਿਸਟਰ ਸਾਹਿਬ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਆਪਣੇ ਤੌਰ ਤੇ ਮੁੱਖ ਮੰਤਰੀ ਪੰਜਾਬ ਇਹਨਾਂ ਚੋਣਾਂ ਨੂੰ ਕਰਾਉਣ ਵਾਸਤੇ ਦਬਾਅ ਜਿਹੜਾ ਉਹ ਬਣਾਉਣ। ਦਿੱਲੀ ਕਮੇਟੀ ਦੇ ਸਾਹਿਬ ਮਨਜਿੰਦਰ ਸਿੰਘ ਸਰਸਾ ਨਾਲ ਬੜੇ ਚੰਗੇ ਸਬੰਧ ਨੇ, ਤਾਂ ਮਨਜਿੰਦਰ ਸਿੰਘ ਸਰਸਾ ਵੀ ਇੱਕ ਚੰਗੀ ਬੈਠ ਹੈ ਭਾਜਪਾ ਦੇ ਵਿੱਚ, ਕੀ ਦਿੱਲੀ ਕਮੇਟੀ ਆਪਣਾ ਸੂਪ ਵਰਕ ਸਕਦੀ ਹੈ? ਦੇਖੋ ਦਿੱਲੀ ਕਮੇਟੀ ਦੇ ਦਿੱਲੀ ਕਮੇਟੀ ਦੀ ਪਿਛਲੇ ਦਿਨਾਂ ਦੇ ਵਿੱਚ ਹੋਮ ਮਿਨਿਸਟਰ ਸਾਹਿਬ ਦੇ ਨਾਲ ਮੀਟਿੰਗ ਵੀ ਕੱਲ ਪਰਸੋਂ ਹੋਈ ਆ, ਉਹਨਾਂ ਦਾ ਏਜੰਡਾ ਕੀ ਰਿਹਾ ਤਾਂ ਉਹੀ ਦੱਸ ਸਕਦੇ ਆ, ਪਰ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਦਿੱਲੀ ਦੇ ਵਿੱਚ ਬੈਠੇ ਆ, ਉਹਨਾਂ ਨੂੰ ਆਪਣਾ ਰਾਬਤਾ ਕਾਇਮ ਕਰਕੇ, ਚਾਹੇ ਉਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਚਾਹੇ ਹੋਰ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਆਪਣਾ ਅਸਰ ਰਸੂਖ ਵਰਤ ਕੇ ਰਾਬਤਾ ਕਾਇਮ ਕਰਕੇ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਉਹਨਾਂ ਨੂੰ ਤੁਰੰਤ ਕਰਾਉਣ ਵਾਸਤੇ ਆਪਣਾ ਜਿਹੜਾ ਪ੍ਰਭਾਵ ਦੀ ਵਰਤੋਂ ਕਰਕੇ ਕਰਾਉਣ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਨੂੰ ਰੋਕਣ ਦੇ ਲਈ ਦਿੱਲੀ ਕਮੇਟੀ ਕੋਸ਼ਿਸ਼ਾਂ ਕਰ ਰਹੀ ਹੈ, ਯਤਨਸ਼ੀਲ ਹੈ, ਲੇਕਿਨ ਦਿੱਲੀ ਦੇ ਵਿੱਚ ਇੱਕ ਐਸਾ ਕਾਲਜ ਹੈ, ਕਾਲਜ ਆਫ ਐਜੂਕੇਸ਼ਨ ਜਿਹੜਾ ਦਿੱਲੀ ਕਮੇਟੀ ਦੇ ਅਧੀਨ ਹੈ, ਉਹਦੀ ਪ੍ਰਿੰਸੀਪਲ ਜਿਹੜੀ ਆ ਉਹ RSS ਦੀ ਮੀਟਿੰਗ 'ਚ ਆਉਂਦੀ ਹੈ, ਉਹ ਫੇਸਬੁੱਕ 'ਤੇ ਬਕਾਇਦਾ ਫੋਟੋ ਸ਼ੇਅਰ ਕਰਦੀ ਕਿ ਮੈਨੂੰ ਮਾਣ ਹੈ ਕਿ ਮੈਂ RSS ਦੀ ਵਰਤ ਕਰਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦਾ ਜਿਹੜਾ ਸੰਗਿਆਨ ਲੈਣਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ ਜਿਸ ਤਰ੍ਹਾਂ ਦੀ ਗੱਲ ਤੁਸੀਂ ਸਾਡੇ ਸਾਹਮਣੇ ਲਿਆਂਦੀ ਆ, ਜੇਕਰ ਕੋਈ ਵੀ ਇਤਰਾਜ਼ਯੋਗ ਗੱਲ ਇਸ ਤਰ੍ਹਾਂ ਦੀ ਵਿਦਿਅਕ ਅਦਾਰਿਆਂ ਦੇ ਵਿੱਚ ਆਉਂਦੀ ਆ, ਤੇ ਕੋਈ ਗੱਲ ਇਤਰਾਜ਼ਯੋਗ ਆ, ਤਾਂ ਉਹਨੂੰ ਜਿਹੜੀ ਪ੍ਰਬੰਧਕ ਕਮੇਟੀ ਆ ਉਹਦਾ ਫਰਜ਼ ਬਣਦਾ ਟੀਮ ਦਾ ਕਿ ਉਹ ਉਸ ਚੀਜ਼ ਦਾ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਉਹਦੀ ਤਹਿਕੀਕਾਤ ਕਰੇ ਤੇ ਸੱਚਾਈ ਸਾਹਮਣੇ ਲਿਆਵੇ। ਸਾਡੀਆਂ ਜਿੰਨੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਸਿੱਖ ਮਰਿਆਦਾਵਾਂ ਦੇ ਅਨੁਸਾਰ ਹੀ ਸਾਰਾ ਜਿਹੜਾ ਹੈ ਕੰਮ। ਸੋ ਦੱਸ ਦੇ ਕਿ ਲਗਾਤਾਰ SGPC ਦੀਆਂ ਚੋਣਾਂ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਲੇ ਤੱਕ SGPC ਦੀਆਂ ਚੋਣਾਂ ਕਦੋਂ ਹੋਣਗੀਆਂ ਜਾਂ ਕਰਵਾਈਆਂ ਜਾਣਗੀਆਂ ਜਾਂ ਨਹੀਂ, ਇਸ ਨੂੰ ਲੈ ਕੇ ਕੋਈ ਵੀ ਫੈਸਲਾ ਨਹੀਂ ਲਿਆ ਗਿਆ, ਜਿਸ ਨੂੰ ਲੈ ਕੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਜਾਂਦੇ ਨੇ। ਹਕੀਕਤ TV ਪੰਜਾਬੀ ਲਈ ਬਿਊਰੋ ਰਿਪੋਰਟ।